साथियों तुसी सारे जानते हैं कि पंजाब दे विच जहरीली शराब दे नाल अते जिहड़े शराब दियां फैक्ट्रियां वलों नजायज शराब दे जिहड़े धंधे नाल पंजाब दा नुकसान होया, पंजाब दे जनता दा नुकसान होया और बहुत सारे लोगों ने जिहड़ी जाना भी गवाईयां उन्हां सारयां दे उत्ते पंजाब सरकार दा जिहड़ा असीं देख रहे हैं कि रवैया जिहड़ा आ वो नागवारा लोगों को महसूस हो रहा और उन्हां दा जिहड़ा पंजाब सरकार दा रवैया जिहड़ा आ वो अपने कर्तव्य निभाउण दे प्रति सुचेत नहीं है, ऐसा दिखण रहा है। असीं सारे जानते हैं कि पंजाब दे विच जिहड़ियां शराब दियां फैक्ट्रियां उहदे विच किड्डे किड्डे वड्डे वड्डे घोटाले होए आ, ये चर्चा तो बहुत आई है और आई वाश करने के लिए यह भी सुनया कि 12-13 जिहड़ियां एफ आई आर उन्होंने दर्ज भी कीतियां, पर जदों इनफोर्समेंट दे डायरेक्टर ईडी जिहड़े आ उन्हां दी जांच करने के लिए उन्हां दी एफ आई आर की कापी मंगते हैं और कार्रवाई की कीती है उहदी मंग करते हैं, क्योंकि उन्होंने मंगया की है कि सानू उन्हां दी आरोपी जिहड़े तुसीं फड़े आ उहदी हिस्ट्री शीट दे बारे सानू दसो, बैंकरां दीआं डिटेलां की है उन्हां दीआं, उन्हां दी कॉल डिटेल की है, उन्हां दा रेवन्यू रिकॉर्ड की है, ऐसा सारी जानकारी मंगी, क्योंकि इहदे च सिद्धा सिद्धा शक जिहड़ा आ उह पंजाब सरकार दे जिहड़े अधिकारियां दा, मंत्रियां दा, विधायकां दा और कांग्रेस दे लीडरां दे उत्ते पंजाब दी जनता दे विच असीं देखदे हां कि किन्ना वड्डा शक दे तौर ते उन्हां नूं देखिया जा रिहा और बड़ा चर्चा दा विशा भी बणिया है। और जिहड़ा इहदे लई मनी लॉन्ड्रिंग दा केस दी शक जदों बणी है ते पंजाब सरकार ने उहदी सही कार्रवाई नहीं कीती ते इनफोर्समेंट दे डायरेक्टर ईडी साहब ने एक जाके उन्हां नूं चिट्ठी लिखी है, एसएसपी जिहड़ी मेरे को डिटेल है कि उन्होंने एसएसपी पटियाला नूं भी चिट्ठी लिखी जिहड़ी 6 जून ते उन्होंने मोहाली दे एसएसपी नूं भी लिखी और 16 जून नूं अखीर ते जिहड़ा चिट्ठियां लिखण दे बावजूद भी उन्होंने जदों पटियाला मोहाली लुधियाणा सारयां नूं चिट्ठियां लिखियां पर जदों उन्हां दा कोई जवाब नहीं दे रहा कि पंजाब सरकार ने कार्रवाई की कीती, कि कार्रवाई की कीती है उहदा जदों जवाब नहीं दे रहा तां ईडी ने आप जाके अगे एसएसपी साहब नाल मुलाकात भी कीतियां, वख-वख जगह ते भी कीतियां पर उदू बाद भी उन्हां नूं प्रॉपर जिहड़ा आ किसे भी तरह दा किसे भी एसएसपी द्वारा उन्हां दी सही जानकारी नहीं दित्ती जांदी और नाल जिहड़ा जदों सही जानकारी नहीं दित्ती तां ईडी साहब अगे जाके कहिंदे आ कि डीजीपी नूं चिट्ठी भी लिखदे आ कि इहदी सही जानकारी दे, पर उहदे विच फिर उही निराशाजनक गल सामने नज़र आउंदी आ, ना तां हले तक किसी एसएसपी ने उहदी कोई सही जानकारी दित्ती और ना ही किसी भी सरकारी अधिकारी ने उहदी किसी उन्होंने अपने सैक्रेटरी रेवन्यू नूं भी लिखिया, सैक्रेटरी फाइनांस नूं भी लिखिया, सैक्रेटरी डीजी नूं भी लिखिया, चीफ सैकटरी नूं भी लिखिया, पर किसी भी पास्यों किसी तरह के भी ना तो पुलिस ने और ना ही किसी प्रशासनिक अधिकारी ने कितने भी कोई जिहड़ी आ ईडी नूं भी कोई सही तरीके की सही जानकारी नहीं दित्ती जाती। सो ये सारिया तो जिहड़ा जिस तरह की उन्होंने ट्रांजैक्शन हुई कित्थे कित्थे होया ओ, क्योंकि ये अरबां रुपए का घोटाला आ और इन्हां दे मंत्री जिहड़े MLA उन्हां ते आरोप लगा रहे ने, उन्हां दे अधिकारी उन्हां ते आरोप लगा रहे ने, असीं रोज़ाना सुनते हैं और उन्हां दी जिहड़ी आ कारकुन जिहड़े आ उन्हां दे लीडर जिहड़े आ उही कह रहे ने कि जिहड़े बहुत वड्डा ये घोटाला जिहड़ा हो रहा उन्हां दे MP साहिबान, चाहे वह बाजवा जी की गल करिए चाहे दुल्लो जी की गल करिए, उन्होंने भी ये किंतु परंतु उठाया, पर पंजाब सरकार क्योंकि ये महकमा जिहड़ा आ वो मुख्यमंत्री दे कोल है, सीधे सीधे दे जवाब दे जिहड़ा आ वो मुख्यमंत्री है और मुख्यमंत्री दे किसी भी अधिकारी का जवाब ना देना वो स्पष्ट करता है कि ये मुख्यमंत्री ये पूरी तरह ये कार्रवाई करन दे वास्ते उहदी नीयत नहीं हैगी। और अज तक असीं देखते सी कि लोग जिहड़े आ
ਉਹ ਸ਼ੱਕ ਦੀ ਨਿਗਾਹ ਨਾਲ ਕਰਦੇ ਸੀ ਕਿ ਸ਼ੱਕ ਕਹਿ ਰਹੇ ਸੀ ਕਿ ਬਈ ਕਾਂਗਰਸ ਦੇ ਲੀਡਰ ਹੋਣਗੇ, ਉਹਨਾਂ ਨੂੰ ਸ਼ੱਕ ਸੀ ਕਿ MLAs ਵੀ ਹੋਣਗੇ, ਉਹ ਸ਼ੱਕ ਪ੍ਰਗਟ ਕਰ ਰਹੇ ਸੀ ਕਿ ਮੰਤਰੀ ਵੀ ਹੋਣਗੇ ਅਧਿਕਾਰੀ ਵੀ ਹੋਣਗੇ। ਪਰ ਹੁਣ ਕਿਉਂਕਿ ਇੰਨਾ ਰੌਲਾ ਪੈਣ ਦੇ ਬਾਵਜੂਦ ਵੀ ਅਗਰ ਕੈਪਟਨ ਸਾਹਿਬ ਕਿਸੇ ਗੱਲ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਵਾਬ ਨਹੀਂ ਦੇ ਰਹੇ ਜਾਂ ਉਹਨਾਂ ਦਾ ਅਧਿਕਾਰੀ ED ਨੂੰ ਕੋਈ ਜਾਣਕਾਰੀ ਨਹੀਂ ਦੇ ਰਿਹਾ, ਤਾਂ ਇਹ ਸ਼ੱਕ ਜਿਹੜੀ ਆ ਹੌਲੀ ਹੌਲੀ ਜਨਤਾ ਦੇ ਦਿਲਾਂ ਦੇ ਵਿੱਚ ਉਹ ਪੂਰੀ ਤਰ੍ਹਾਂ ਪੱਕੀ ਹੋ ਗਈ ਕਿ ਇਹ ਸ਼ੱਕ ਹੀ ਨਹੀਂ, ਇਹ ਸੱਚਮੁੱਚ ਹੀ ਐਸਾ ਹੋਣਾ ਆ, ਇਹ ਇਸ ਸਾਰੇ ਤੋਂ ਪ੍ਰਗਟਾਵਾ ਹੁੰਦਾ। ਸੋ ਅਸੀਂ ਤਾਂ ਇਹ ਕਹਾਂਗੇ ਕਿ ਬਈ ਜਿਹੜੀਆਂ ਮੌਤਾਂ ਹੋਈਆਂ ਲਗਭਗ 125 ਤੋਂ ਉੱਤੇ ਜਿਹੜੀਆਂ ਮੌਤਾਂ ਹੋਈਆਂ, ਔਰ ਅਗਰ ਕਾਰਵਾਈ ਨਹੀਂ ਕਰਦੀ ਤਾਂ ਮੈਂ ਇਹ ਕਹਾਂਗਾ ਕਿ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਕੈਪਟਨ ਸਾਹਿਬ ਨੂੰ ਆਪ ਲੈਣੀ ਚਾਹੀਦੀ ਆ, ਔਰ ਇਹਦਾ ਦੋਸ਼ੀ ਵੀ ਆਪਣੇ ਆਪ ਨੂੰ ਮੰਨਣਾ ਚਾਹੀਦਾ ਕਿਉਂਕਿ ਉਹਨਾਂ ਦਾ ਜਿਹੜਾ ਆ ਉਹ ਕਾਰਵਾਈ ਹਾਲੇ ਤੱਕ ਨਹੀਂ ਕਰਦੇ ਰਹੇ ਕੀਤੀ ਗਈ। ਔਰ ਨਾਲ ਜਿਹੜਾ ਆ ਕਰੋੜਾਂ ਰੁਪਏ ਅਰਬਾਂ ਰੁਪਏ ਦਾ ਜਿਹੜਾ ਜਿਹੜੀ ਸਰਕਾਰ ਨੂੰ ਚੂਨਾ ਲਗਾਇਆ ਗਿਆ ਉਹਦਾ ਨੁਕਸਾਨ ਦੀ ਜਿਹੜੀ ਆ ਅੱਜ ਤੱਕ ਅਸੀਂ ਦੇਖਦੇ ਹਾਂ ਕਿ ਬਈ ਸਰਕਾਰ ਲੋਕਾਂ ਦੇ ਹਿੱਤਾਂ ਦੀ ਲਈ ਗੱਲ ਕਰਦੀ ਆ, ਲੋਕ ਉਹਨਾਂ ਦੇ ਟੈਕਸ ਗੁਰਾਉਂਦੀ ਆ ਔਰ ਖਜ਼ਾਨੇ ਵਿੱਚ ਕਰਦੇ ਆ। ਪੰਜਾਬ ਦਾ ਖਜ਼ਾਨਾ ਖਾਲੀ, ਇਹਦਾ ਰੌਲਾ ਤਾਂ ਬਹੁਤ ਫੌਂਡ ਹੈ, ਪਰ ਖਜ਼ਾਨਾ ਖਾਲੀ ਕਰਨ ਦੇ ਵਿੱਚ ਸਭ ਤੋਂ ਵੱਡਾ ਅਗਰ ਕਹੀਏ ਤਾਂ ਹੱਥ ਉਹ ਸਰਕਾਰ ਦਾ ਆ। ਇਸ ਘੁਟਾਲੇ ਤੋਂ ਸਿੱਧਾ ਸਿੱਧਾ ਜਿਹੜਾ ਸਪਸ਼ਟ ਹੁੰਦਾ ਕਿ ਐਡਾ ਵੱਡਾ ਘੁਟਾਲਾ ਹੋ ਗਿਆ ਔਰ ਸਰਕਾਰ ਦੇ ਖਜ਼ਾਨੇ 'ਚ ਜਿਹੜਾ ਅਰਬਾਂ ਰੁਪਇਆ ਜਾਣਾ ਸੀ ਉਹ ਲੋਕਾਂ ਦੀਆਂ ਜੇਬਾਂ 'ਚ ਚਲਾ ਗਿਆ, ਅਤੇ ਇਹਦਾ ਮਤਲਬ ਸਰਕਾਰ ਨੂੰ ਪੈਸੇ ਦੀ ਕਮੀ ਨਹੀਂ ਸੀਗੀ, ਸਰਕਾਰ ਦੇ ਉੱਤੇ ਬੈਠੇ ਹੋਏ ਲੋਕਾਂ ਦੀ ਨੀਅਤ ਦੇ ਵਿੱਚ ਖੋਟ ਹੈ, ਔਰ ਉਹੀ ਸਰਕਾਰ ਜਿਹੜੀ ਆ ਉਹ ਜਨਤਾ ਦੇ ਪੈਸੇ ਦਾ ਦੁਰਉਪਯੋਗ ਕਰਕੇ ਆਪਣੀਆਂ ਜੇਬਾਂ ਭਰ ਰਹੀ ਹੈ। ਔਰ ਅਸੀਂ ਕਹੀਏ ਕਿ ਬਾੜ ਹੀ ਅੱਜ ਖੇਤ ਨੂੰ ਖਾ ਰਹੀ ਹੈ ਔਰ ਐਸਾ ਸਾਨੂੰ ਜਿਹੜਾ ਸਾਹਮਣੇ ਦੇ ਰਿਹਾ, ਔਰ ਇਹ ਸਾਰੀ ਸਰਕਾਰ ਉਹਨਾਂ ਲੀਡਰਾਂ ਨੂੰ ਸੰਰਕਸ਼ਣ ਦੇ ਰਹੀ ਹੈ, ਉਹਨਾਂ ਨੂੰ ਸੰਭਾਲ ਰਹੀ ਹੈ, ਉਹਨਾਂ ਦੇ ਉੱਤੇ ਜਿਹੜੇ ਆਫੀਸਰ ਜਾਂ ਉਹਨਾਂ ਦੇ ਮੰਤਰੀ MLA ਦਾ ਉਹਨਾਂ ਦੇ ਉੱਤੇ ਉਹਨਾਂ ਨੂੰ ਕਵਰ ਕਰਨ ਦਾ ਕੰਮ ਵੀ ਜਿਹੜਾ ਆ ਉਹ ਸਰਕਾਰ ਕਰਦੀ ਹੈ। ਔਰ ਅਸੀਂ ਇਹ ਕਹਾਂਗੇ ਕਿ ਸਰਕਾਰ ਸਹੀ ਤਰੀਕੇ ਨਾਲ ਆਪਣਾ ਫਰਜ਼ ਨਿਭਾਵੇ ਔਰ ਇਹ ਜਿਹੜੀ ਸ਼ੱਕ ਲੋਕਾਂ ਦੇ ਦਿਲਾਂ 'ਚੋਂ ਜਾਂ ਤਾਂ ਕਲੀਅਰ ਕਰੇ ਜਾਂ ਤਾਂ ਸਪਸ਼ਟ ਕਰੇ ਕਿ ਵੀ ਅਸੀਂ ਆਹ ਕਾਰਵਾਈ ਕੀਤੀ ਔਰ ਆਪਣੀ ਕੰਮ ਕਰਦੇ ਹੋਏ ED ਨੂੰ ਸਹੀ ਜਾਣਕਾਰੀ ਦੇਣ, ਨਹੀਂ ਤਾਂ ਉਹਦੇ 'ਤੇ ਜਿਹੜਾ ਆ ਇਹ ਸਾਰੀ ਜਨਤਾ ਕਲੀਅਰ ਹੋ ਜਾਏਗਾ ਕਿ ਇਹ ਦੋਸ਼ੀ ਕੋਈ ਹੋਰ ਨਹੀਂ ਖੁਦ ਸਰਕਾਰ ਹੈ। ਔਰ ਸਰਕਾਰ ਦੇ ਉੱਤੇ ਜਦੋਂ ਦੋਸ਼ ਲੱਗਦਾ ਤਾਂ ਉਹਦਾ ਮਤਲਬ ਸਿੱਧਾ ਸਿੱਧਾ ਮੁੱਖ ਮੰਤਰੀ ਦੇ ਉੱਤੇ ਜਾਂਦਾ ਹੈ, ਔਰ ਕਿਉਂਕਿ ਮਹਿਕਮਾ ਵੀ ਮੁੱਖ ਮੰਤਰੀ ਜੀ ਦੇ ਕੋਲ ਆਪਣੇ ਕੋਲ ਹੈ, ਤਾਂ ਇਹਦਾ ਦੋਸ਼ੀ ਜਿਹੜਾ ਆ ਹੋਰ ਕੋਈ ਨਹੀਂ ਸਿੱਧਾ ਸਿੱਧਾ ਮੁੱਖ ਮੰਤਰੀ ਹੀ ਬਣਦਾ। ਔਰ ਮੁੱਖ ਮੰਤਰੀ ਜਿਹੜਾ ਆ ਉਹ ਜਿਸ ਨੇ ਪੰਜਾਬ ਨੂੰ ਸੰਭਾਲਣ ਦੀ ਗੱਲ ਕੀਤੀ ਸੀ ਔਰ ਅੱਜ ਉਹੀ ਪੰਜਾਬ ਦਾ ਵਿਨਾਸ਼ ਦਾ ਕਾਰਨ ਬਣ ਰਿਹਾ, ਐਸਾ ਸਾਡਾ ਜਿਹੜਾ ਕੰਮ ਹੈ। ਔਰ ਜਨਤਾ ਜਿਹੜੀ ਹੈ ਇਹਦੇ 'ਤੇ ਲਈ ਮੰਗ ਕਰੇਗੀ ਔਰ ਉਹਦੇ ਲਈ ਭਾਰਤੀ ਜਨਤਾ ਪਾਰਟੀ ਜਿੱਥੇ ਅਸੀਂ ਇਹ ਸਾਰੇ ਕੈਪਟਨ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਲੋਕਾਂ ਦੀਆਂ ਸ਼ੰਕਾਵਾਂ ਨੇ ਉਹਨੂੰ ਕਲੀਅਰ ਕਰਨ, ਨਹੀਂ ਤਾਂ ਆਪਣਾ ਦੋਸ਼ ਕਬੂਲ ਕਰਕੇ ਆਪਣੇ ਰਾਸਤੇ 'ਚੋਂ ਇਸ ਲੋਕਾਂ ਦੇ ਵਿਕਾਸ ਦੇ ਰਾਸਤੇ ਤੋਂ ਪਰੇ ਹਟ ਜਾਣ। ਸਰ ਇਹ ਹੋਰ ਸ਼ੱਕ ਜਿਹੜੀ ਹੈ ਅਸੀਂ ਜਿੱਦਣ ਧਰਨਾ ਵੀ ਲਗਾਇਆ ਸੀ ਚੰਡੀਗੜ੍ਹ ਦੇ ਵਿੱਚ ਇਹ ਸਪਸ਼ਟ ਕੀਤਾ ਸੀ ਕਿ ਦੇਖੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀ ਜਨਤਾ ਦੇ ਵਿੱਚ ਆਵਾਜ਼ ਲੈ ਕੇ ਜਾਣਾ ਕੰਮ ਹੈ ਉਹ ਮੀਡੀਆ ਦਾ ਕੰਮ ਹੁੰਦਾ ਹੈ। ਮੀਡੀਆ ਉਸਦੀ ਸੱਚ ਨੂੰ ਅੱਗੇ ਜਾ ਕੇ ਲੋਕਾਂ ਵਿੱਚ ਦੱਸਦੀ ਹੈ। ਅਗਰ ਮੀਡੀਆ ਦੇ ਕਰਮੀ ਵੀ ਉਹਨਾਂ ਦੇ ਉੱਤੇ ਜਾ ਕੇ ਕੁਛ ਆਪਣਾ ਕੰਮ ਕਰਦੇ ਆ ਤਾਂ ਉਹਨਾਂ 'ਤੇ ਹਮਲਾ ਹੁੰਦਾ ਹੈ। ਅਤੇ ਜਦੋਂ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਔਰ ਕਰਦਾ ਕੌਣ ਹੈ ਇਹ ਵੀ ਤੁਸੀਂ ਆਪ ਦੱਸਦੇ ਹੋ ਕਿ ਵੀ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਦੇ ਉੱਤੇ ਤਾਂ ਦੋਸ਼ ਲੱਗ ਰਹੇ ਨੇ, MLA ਦੇ ਦੋਸ਼ ਲੱਗ ਰਹੇ ਨੇ, ਮੁੱਖ ਮੰਤਰੀ ਦੇ ਦੋਸ਼ ਲੱਗ ਰਹੇ ਨੇ, ਅਤੇ ਇਹਦਾ ਮਤਲਬ ਹੈ ਕਿ ਜੇ ਪੱਤਰਕਾਰਾਂ ਦੇ ਉੱਤੇ ਵੀ ਮੀਡੀਆ ਦੇ ਉੱਤੇ ਵੀ ਹਮਲਾ ਹੁੰਦਾ ਹੈ ਤਾਂ ਉਹਦੇ 'ਤੇ ਵੀ ਦੋਸ਼ੀ ਜਿਹੜਾ ਆ ਉਹ ਸਿੱਧਾ ਸਿੱਧਾ ਜਿਹੜਾ ਉਹ ਵੀ ਦੋਸ਼ ਮੁੱਖ ਮੰਤਰੀ 'ਤੇ ਹੀ ਜਾਂਦਾ ਹੈ। ਔਰ ਇਹ ਨਾ ਕਾਰਵਾਈ ਕਰਨਾ ਇਹ ਸਾਬਤ ਕਰਦਾ ਕਿ ਉਹ ਜਨਤਾ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਸਰਕਾਰ ਦੀ ਮਨਸ਼ਾ ਨਹੀਂ ਹੈ ਜੀ। ਜਦੋਂ ਮੁੱਖ ਮੰਤਰੀ ਹੀ ਉਹਦੇ ਵਿੱਚ ਲੋਕ ਦੋਸ਼ ਲਗਾਉਣ, ਕਿਉਂਕਿ ਮਹਿਕਮਾ ਉਹਦੇ ਕੋਲ ਹੈ, ਮੁੱਖ ਮੰਤਰੀ ਨੇ ਬਾਕੀ ਸਾਰੇ ਪੂਰਾ ਪੰਜਾਬ ਉਹਦੇ ਕੋਲ ਹੀ ਹੁੰਦਾ, ਸਾਰੇ ਮਹਿਕਮਿਆਂ ਦਾ ਇੱਕ ਤਰੀਕੇ ਦਾ ਮਾਲਕ ਵੀ ਉਹ ਹੁੰਦਾ। ਪਰ ਜੇ ਉਹੀ ਵਿਅਕਤੀ ਉਹਦੇ 'ਚ ਦੋਸ਼ ਉਹਦੇ 'ਤੇ ਲੱਗ ਰਿਹਾ ਤਾਂ ਨਿਸੰਦੇਹ
ਕਿ ਸਾਰੇ ਉਹਦੇ 'ਚ ਹੋਣਗੇ। ਸੋ ਜਦੋਂ ਬਾੜ ਜਿਹੜੀ ਖੇਤਾਂ ਨੂੰ ਖਾ ਲਵੇ ਅਤੇ ਉਦੋਂ ਜਿਹੜਾ ਆ ਉਹ ਖੇਤ ਦਾ ਕੀ ਹਸ਼ਰ ਹੋਏਗਾ, ਇਹ ਸਾਨੂੰ ਇੱਥੋਂ ਦੇਖ ਰਹੇ ਹਾਂ। ਔਰ ਮੀਡੀਆ ਦਾ ਅੱਜ ਇਹ ਹਸ਼ਰ ਹੋ ਰਿਹਾ, ਇਹ ਆਪਣੇ ਆਪ 'ਚ ਇਹ ਦਰਸਾਉਂਦਾ ਕਿ ਉਹ ਦੋਸ਼ ਨੂੰ ਇੱਕ ਤਰੀਕੇ ਨਾਲ ਕਬੂਲ ਕਰ ਰਹੇ ਆ। ਦਬਾਉਣ ਦੀ ਜਦੋਂ ਕੋਸ਼ਿਸ਼ ਉਦੋਂ ਹੀ ਕੀਤੀ ਜਾਂਦੀ ਹੈ ਜਦੋਂ ਦੋਸ਼ੀ ਦੇ ਮਨ ਦੇ ਵਿੱਚ ਕੋਈ ਐਸੀ ਸ਼ੰਕਾ ਆਏ। ਸੋ ਮੀਡੀਆ ਦੇ ਉੱਤੇ ਜਿਹੜਾ ਹਮਲਾ ਕੀਤਾ ਉਹ ਵੀ ਮੈਂ ਕਹਾਂਗਾ ਕਿ ਜਿਹੜੀਆਂ ਲੋਕਾਂ ਦੀਆਂ ਸ਼ੰਕਾਵਾਂ ਸੀ ਉਸ ਨੂੰ ਸਹੀ ਤਰੀਕੇ ਨਾਲ ਉਹਨਾਂ ਨੇ ਮੰਨ ਲਿਆ ਕਿ ਇਹ ਸ਼ੱਕ ਹੀ ਨਹੀਂ, ਸਹੀ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਮਾਫੀਆ ਦੇ ਨਾਲ ਖੜੀ ਹੈ। ਸਰ ਜਦੋਂ ਲੋਕਤੰਤਰ ਦੇ ਵਿੱਚ ਜਵਾਬ ਦੇਣ ਦਾ ਕੰਮ ਜਿਹੜਾ ਆ ਉਹ ਸਰਕਾਰ ਦਾ ਹੁੰਦਾ ਹੈ, ਪਰ ਜਦੋਂ ਸਰਕਾਰ ਲੋਕਾਂ ਦੀਆਂ ਜਿਹੜੀਆਂ ਦੇ ਖਿਲਾਫ ਹੀ ਕੰਮ ਕਰਨਾ ਸ਼ੁਰੂ ਕਰਦਾ ਤੇ ਉਸ ਵੇਲੇ ਜਨਤਾ ਹੀ ਉਹਨਾਂ ਨੂੰ ਸਬਕ ਸਿਖਾਉਂਦੀ ਆ। ਇਸ ਕਰਕੇ ਅਸੀਂ ਜਿਹੜੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਆ ਜਾਂ ਭਾਰਤੀ ਜਨਤਾ ਪਾਰਟੀ ਆ, ਅਸੀਂ ਲੋਕਾਂ ਦੇ ਹਿੱਤਾਂ ਦੇ ਲਈ, ਹੱਕ ਇਨਸਾਫ ਦੇ ਲਈ ਉਹਨਾਂ ਦੇ ਲਈ ਲੜਾਂਗੇ। ਔਰ ਪਰ ਜਿਹੜਾ ਜਨਤਾ ਜਦੋਂ ਖੜੀ ਹੋ ਗਈ ਤੇ ਕੈਪਟਨ ਸਾਹਿਬ ਤੁਹਾਨੂੰ ਕਿਤੇ ਲੁਕਣ ਨੂੰ ਵੀ ਥਾਂ ਨਹੀਂ ਮਿਲਣੀ, ਇਹ ਵੀ ਅਸੀਂ ਉਹਨਾਂ ਨੂੰ ਇੱਥੇ ਦੱਸਣਾ ਚਾਹੁੰਦੇ ਹਾਂ। ਪੰਜਾਬ ਦੀ ਗੱਲ ਕਰ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਹਿਰੀਲੀ ਸ਼ਰਾਬ ਔਰ ਦੂਸਰੀ ਫੈਕਟਰੀਆਂ ਵੱਲੋਂ ਨਜਾਇਜ਼ ਸ਼ਰਾਬ ਜਿਹੜੀ ਆ ਉਹ ਬਣਾ ਕੇ ਵੇਚੀ ਜਾ ਰਹੀ ਔਰ ਹਾਲੇ ਤੱਕ ਕਿਸੇ 'ਤੇ ਕੋਈ ਕਾਰਵਾਈ ਨਹੀਂ ਕੀਤੀ। ਔਰ ਕਦੀ ਉਹ ਕਹਿੰਦੇ ਕਿ ਲਾਣ ਸਾਨੂੰ ਖੇਤਾਂ 'ਚੋਂ ਮਿਲ ਗਈ, ਹੁਣ ਕੱਲ੍ਹ ਦੇ ਵੀ ਮੈਂ ਦੇਖ ਰਿਹਾ ਸੀ ਤਰਨ ਤਾਰਨ 'ਚ, ਖੇਤਾਂ 'ਚੋਂ ਮਿਲੇ, ਫੜਨੀ ਹੋਵੇ ਤਾਂ ਬਹੁਤ ਕੁਛ ਕਰਨਾ, ਜੇ ਲਾਣ ਇਹਨਾਂ ਨੂੰ ਫੜੀ ਜਾ ਸਕਦੀ ਖੇਤਾਂ 'ਚ ਪਈ ਤਾਂ ਬੰਦਾ ਬਣਾਉਣ ਵਾਲਾ ਕਿਹੜਾ ਆ ਉਹ ਇਹਨਾਂ ਨੂੰ ਕਿਉਂ ਨਹੀਂ ਲੱਭਦਾ, ਇਹ ਵੀ ਇੱਕ ਸ਼ੰਕਾ ਦਾ ਦਾਰ ਹੈ। ਜਿਹੜੀ ਸ਼ੱਕ ਜਿਹੜੀ ਆ ਸਿਰਫ ਉਹਨੂੰ ਸਹੀ ਤਰੀਕੇ ਨਾਲ ਉਹ ਦਰਸਾ ਰਿਹਾ ਕਿ ਸਰਕਾਰ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਹਿ ਦੇ ਰਹੀ ਹੈ, ਔਰ ਦੂਸਰੇ ਸ਼ਬਦਾਂ 'ਚ ਕਹਿ ਦਈਏ ਕਿ ਸਰਕਾਰ ਹੀ ਇਹਨਾਂ ਦੋਸ਼ਾਂ 'ਚ ਸ਼ਾਮਲ ਹੈ, ਇਹਨਾਂ ਮਾਫੀਆ 'ਚ ਸ਼ਾਮਲ ਹੈ। बाबा अजमल खान जी 11 घंटों में 100% समाधान गारंटी कार्ड के साथ। दो साल पहले मेरे हस्बैंड की फैक्ट्री में आग लग गई और कंपनी लॉस में चली गई, सब ठीक कर दिया। आज हमारी कंपनी भारत की नंबर 1 एक्सपोर्ट कंपनी है। बिटिया की शादी के लिए जो भी रिश्ते आते वहीं कोई न कोई अड़चन आ जाती, लेकिन की दुआओं से आज मेरी बेटी एक बड़े घर की बहू है। मैं पिछले 3 सालों से एक ही पोस्ट पर काम कर रहा था, लेकिन दुआओं से मेरा झट से प्रमोशन हो गया। भटको चाहे जिधर, काम होगा सिर्फ इधर। स्पेशलिस्ट गृह कलेश, तरक्की, प्रेम विवाह, विदेश यात्रा में रुकावट, दुश्मन व सौतन से छुटकारा, जमीन जायदाद, संतान प्राप्ति, मन चाहा वसीकरण, सभी इल्मों के माहिर बाबा अजमल खान जी। कोई भी समस्या क्यों ना हो, एक बार अवश्य मिले।